वाहेगुरु जी का खालसा वाहेगुरु जी की फतेह। बड़े ही एक पॉजिटिव नोट ते आपां इह गल्लां करनियां क्योंकि परसों जिहड़ी अपनी टॉक होई सी उस टॉक च किसान जथेबंदियां दी लीडरशिप नूं आपां इक बेनती कीती सी ते उहनां नूं इही बेनती कीती सी भी आपां इकट्ठे होईए एक टीम वर्क बना के चलीए ते साडे कुछ आइडियाज़ आ उन्हां आइडियाज़ नूं तुसीं कंसीडर करो साडी रिप्रेजेंटेशन नूं कंसीडर करो ते उहदे ते जिहड़ा जवाब आया भी दीप सिद्धू या असीं सारे उन्हां दीआं मिहनतां तरले कर रहे हैं। सो ये बड़ा ही ये बड़ी सुखावी गल या एक चंगी गल नहीं हुंदी इस करके नहीं हुंदी असीं एक संघर्ष च बैठे हाँ उस संघर्ष च जिस भावना चों ये गल असी कही सी जिस भावना चों ये गल कही सी वह भावना सी लोक हित की संघर्ष के हित की या एक टीम वर्क की तो एका बना के रखण की क्योंकि जे असी एका बना के रखांगे तो आपदे आइडियाज़ नू या आपदे जिहड़े स्ट्रैटेजिक साढ़े कोले कुछ रणनीति बनाउण दे जिहड़े है ना साढ़े पैंतड़े आ उन्हां नू डिस्कस करांगे उहदे नाल ਕਿਤੇ ਨਾ ਕਿਤੇ ਅਸੀਂ ਮਜ਼ਬੂਤ ਹੀ ਹੋਵਾਂਗੇ ਕਿਉਂਕਿ ਜਿਹੜੀ ਸਰਕਾਰ ਦੇ ਖਿਲਾਫ ਅਸੀਂ ਲੜ ਰਹੇ ਹਾਂ ਉਹਨਾਂ ਕੋਲ ਬਹੁਤ ਜ਼ਿਆਦਾ ਰਿਸੋਰਸਿਸ ਵੀ ਆ ਔਰ ਮਲਟੀ ਪੁਆਇੰਟ ਇਨਫੋਰਮੇਸ਼ਨ ਨਾਲ ਅਸੀਂ ਲੜ ਰਹੇ ਹਾਂ ਮਲਟੀ ਪੁਆਇੰਟ ਇਨਫੋਰਮੇਸ਼ਨ ਨੂੰ ਜੇ ਤੁਸੀਂ ਸਮਝਦੇ ਹੋ ਤਾਂ ਉਹਨਾਂ ਕੋਲ ਇਹੋ ਜਿਹੇ ਪਲੇਟਫਾਰਮ ਆ ਜਿੱਥੋਂ ਉਹ ਆਪਦਾ ਬਿਰਤਾਂਤ ਜਾਂ ਆਪਦਾ ਨੈਰੇਟਿਵ ਲੋਕਾਂ 'ਚ ਸਿੱਟਦੇ ਆ ਅਤੇ ਸਾਡੇ ਕੋਲ ਲਿਮਿਟਿਡ ਰਿਸੋਰਸਿਸ ਆ ਜਾਂ ਉਸ ਤਰ੍ਹਾਂ ਦੇ ਮਲਟੀ ਪੁਆਇੰਟ ਇਨਫੋਰਮੇਸ਼ਨ ਨੂੰ ਟੱਕਰ ਦੇਣ ਦਾ ਜਾਂ ਡਿਸਟਰੋਏ ਦੇਣ ਦਾ ਸਾਡੇ ਕੋਲ ਰਿਸੋਰਸਿਸ ਲਿਮਿਟਿਡ ਆ ਪਰ ਫਿਰ ਵੀ ਅਸੀਂ ਬਾਖੂਬੀ ਨਿਭਾ ਰਹੇ ਹਾਂ। ਸੋ ਜੋ ਕਿ ਸਾਡੇ ਸੰਘਰਸ਼ੀ ਬੰਦਿਆਂ ਦੀ ਜਾਂ ਆਪਾਂ ਕਹਿ ਲਈਏ ਜਿਹੜੀਆਂ ਰੂਹਾਂ ਜਿਹੜੀਆਂ ਜਥੇਬੰਦੀਆਂ ਇਸ ਸੰਘਰਸ਼ 'ਚ ਸ਼ਮੂਲੀਅਤ ਕਰ ਰਹੀਆਂ ਉਹਨਾਂ ਦੀ ਬਹੁਤ ਵੱਡੀ ਇਹ ਦੇਣ ਆ ਜਾਂ ਉਹਨਾਂ ਦੀ ਇੱਕ ਬਹੁਤ ਵੱਡਾ ਯੋਗਦਾਨ ਆ ਇਹ। ਪਰ ਆਪਾਂ ਅਸਲ ਗੱਲ 'ਤੇ ਆਉਂਦੇ ਹਾਂ। ਅਸਲ ਗੱਲ ਇਹ ਆ ਵੀ ਪਰਸੋਂ ਆਪਾਂ ਇਹ ਗੱਲ ਕੀਤੀ ਸੀ ਵੀ ਇਸ ਸੰਘਰਸ਼ ਦਾ ਜਿਹੜਾ मूल खासा पहला तो उन्होंने समझ लीए जिस तरह की व्यापक इतने शमूलीयत हुई है एक डायवर्स पार्टीसपेन हुई है उन्होंने समझ लीए ये आप गल की तो इस करके गल सामने आई भी यह संगत का संघर्ष बन गया लोगों का संघर्ष बन गया किसी व्यक्ति या किसी जथेबंदी तक लिमिटिड नहीं रहा। सो इस भावना चो ये गल आप लैके आए भी असी इकट्ठे होइए एक टीम वर्क करके चलिए तो यह बेनती सहित थोनों असं ये गल्लां दस रहे हैं। बार बार सोशल मीडिया से आके गल इस करके दसनी पै रही है क्योंकि बिना सोशल मीडिया तो साढ़े कोले होर कोई राह ही नहीं है तुसी परसनली गल ही नहीं कर रहे। सो इस गल नूं भाई वो लाइट बना के रखो। सो इस गल नूं जे आपां सीरीयसली हुण समझांगे इहदे ते थोड़ी जी गलबात करते हैं जिहड़ी भावना चो यह गल कही गई उस भावना नूं नहीं समझा गया पर यह समझा गया भी मिहनतां तरले कर रहे हैं। पहला तो यह गल आपां क्लीयर कर लीए भी तुसीं सानूं इस संघर्ष का या ये स्ट्रगल का पार्ट मानते हो कि नहीं मानते। जे तुसीं सानूं इस संघर्ष का या इस स्ट्रगल का पार्ट मानते हो फिर तो सानूं इकट्ठे बैठना चाहिए साडे आइडियाज तुहानूं लैने चाहिए आ। जे इस संघर्ष का या इस स्ट्रगल का पार्ट सानू मनदे नहीं तुसीं इहदा जवाब तुसीं प्लीज़ हुण पब्लिकली दिओ क्योंकि जिस तरह दीआं पोजीशनस तुसीं लै रहे हो जिस तरह के परसनल अटैक तुसीं कर रहे हो वह परसनल अटैक बड़ी चंगी गल नहीं आ। इह वार वार आपां गल कर रहे हां भी अपने तो सिधांतक वखरेवें आ होर तो अपना कोई वखरेवा ही नहीं आ। सो इस करके जिहड़ा इह माइंडसैट आ ना जे तुसीं सानू इस संघर्ष का पार्ट नहीं मनदे इह जिहड़ी समझ आ ਇਹ ਸਮਝ ਉਨੀ ਜਾਂ ਉਵੇਂ ਹੀ ਆ ਜਿਵੇਂ ਸਰਕਾਰਾਂ ਦੀ ਸਮਝ ਆ ਜਾਂ ਸਰਕਾਰ ਜਿਵੇਂ ਗੱਲ ਕਰਦੀ ਆ ਵੀ ਦੇਖੋ ਜਿਹੜੇ ਇੱਥੇ ਲੋਕ ਬੈਠੇ ਆ ਉਹ ਕਿਸਾਨ ਨਹੀਂ ਆ ਉਹ ਕਿਸੇ ਪੋਲੀਟੀਕਲ ਏਜੰਡੇ ਹੇਠ ਆਏ ਹੋਏ ਲੋਕ ਆ ਜਾਂ ਗਮਰਾਹ ਕੀਤੇ ਹੋਏ ਲੋਕ ਆ। ਹੁਣ ਜਦੋਂ ਸਰਕਾਰ ਅਤੇ ਸਾਡੇ 'ਚ ਕੋਈ ਫਰਕ ਹੀ ਨਹੀਂ ਰਹਿ ਜਾਂਦਾ ਤੁਸੀਂ ਸਾਨੂੰ ਇਸ ਸੰਘਰਸ਼ ਦਾ ਪਾਰਟ ਹੀ ਨਹੀਂ ਮੰਨਦੇ ਅਤੇ ਸਰਕਾਰ ਸਾਨੂੰ ਕਿਸਾਨ ਨਹੀਂ ਮੰਨਦੀ ਫਿਰ ਤਾਂ ਗੱਲ ਆ ਜਿਹੜੀ ਉਹ ਕੋਈ ਬਾਹਲੀ ਵਧੀਆ ਨਹੀਂ ਆ ਫਿਰ ਤਾਂ ਸਰਕਾਰ ਵਾਂਗੂ ਅਸੀਂ ਬਿਹੇਵ ਕਰਨ ਲੱਗ ਗਏ। ਸੋ ਸਾਡੀ फिर एक बार बेनती है भी सरकार दे अंगू या उस जिम उस माइंडसैट दे नाल सोचना असी बंद करिए असी एक कंस्ट्रक्टिव या पॉजिटिव माइंडसैट दे नाल सारे आपदे जिहड़े सोच आ उहनू पैदा करिए। दूजी गल इहदे नाल
ਜਿਹੜਾ ਫੰਡਾਮੈਂਟਲ ਕੁਐਸਚਨ ਆ ਜਿਹੜਾ ਸਮਝਣਾ ਬੜਾ ਜ਼ਰੂਰੀ ਆ ਕਿਉਂਕਿ ਜਿਸ ਤਰ੍ਹਾਂ ਦੀ ਵਾਰ ਵਾਰ ਗੱਲਾਂ ਆ ਰਹੀਆਂ ਜਿਸ ਤਰ੍ਹਾਂ ਦੀਆਂ ਸਟੇਟਮੈਂਟਸ ਆ ਰਹੀਆਂ ਇਹ ਬੁਨਿਆਦੀ ਸਵਾਲ ਸਮਝਣਾ ਜ਼ਰੂਰੀ ਆ ਵੀ ਇਹ ਸੰਘਰਸ਼ ਇੱਕ ਵਾਰੀ ਫਿਰ ਮੈਂ ਰਿਪੀਟ ਕਰ ਰਿਹਾ ਇਹ ਕਿਸੇ ਵਿਅਕਤੀ ਕਰਕੇ ਮੈਂ ਕਹਿੰਦਾ ਮੇਰੇ ਕਰਕੇ ਜਾਂ ਜਥੇਬੰਦੀਆਂ ਕਰਕੇ ਇਹ ਕਿਸੇ ਕਰਕੇ ਪੈਦਾ ਨਹੀਂ ਹੋਇਆ ਇੱਥੇ ਅਕਾਲ ਪੁਰਖ ਵਾਹਿਗੁਰੂ ਦੀ ਕਲਾ ਵਰਤ ਰਹੀ ਆ ਤੇ ਇਸ ਗੱਲ ਨੂੰ ਸਟੇਜ ਤੋਂ ਰਾਜੇਵਾਲ ਸਾਹਿਬ ਨੇ ਇਸ ਗੱਲ ਨੂੰ ਸਟੇਜ ਤੋਂ ਮੰਨਿਆ ਵੀ ਇਹ ਸਾਡੇ ਜਥੇਬੰਦੀਆਂ ਕਰਕੇ ਏਡੀ ਵੱਡੀ ਲਾਮਬੰਦੀ ਨਹੀਂ ਹੋਈ ਆ ਇਹ ਕਿਸੇ ਵਿਅਕਤੀ ਕਰਕੇ ਨਹੀਂ ਹੋਈ ਆ ਇਹ ਉਸ ਵਾਹਿਗੁਰੂ ਕਰਕੇ ਉਹਦੀ ਕਲਾ ਵਾਪਰ ਰਹੀ ਆ ਤੇ ਇਸ ਖਾਤਰ ਇਹ ਲਾਮਬੰਦੀ ਹੋਈ ਆ ਤੇ ਇਸ ਗੱਲ ਨੂੰ ਜੇ ਰਾਜੇਵਾਲ ਸਾਹਿਬ ਨੇ ਸਮਝ ਲਿਆ ਫਿਰ ਮੈਨੂੰ ਜਾਂ ਸਾਨੂੰ ਇਹ ਗੱਲ ਸਮਝ ਨਹੀਂ ਆ ਰਹੀ ਵੀ ਬਾਕੀ ਇਸ ਗੱਲ ਨੂੰ ਕਿਉਂ ਨਹੀਂ ਸਮਝ ਪਾ ਰਹੇ ਇਹਦੇ ਦੋ ਕਾਰਨ ਹੋ ਸਕਦੇ ਆ ਇੱਕ ਕਾਰਨ ਇਹਦਾ ਇਹ ਆ ਜਿਹੜੀ ਹੁੰਦੀ ਆ ਐਰੋਗੈਂਸ ਜਾਂ ਹੰਕਾਰ ਜਦੋਂ ਸਾਡੇ 'ਚ ਹੰਕਾਰ ਜਾਂ ਐਰੋਗੈਂਸ ਹੋਵੇ ਨਾ ਉਦੋਂ ਇਸ ਗੱਲ ਨੂੰ ਸਮਝਣਾ ਬੜਾ ਔਖਾ ਵੀ ਇਹ ਅਕਾਲ ਪੁਰਖ ਵਾਹਿਗੁਰੂ ਦੀ ਕਲਾ ਵਾਪਰ ਰਹੀ ਆ ਉਦੋਂ ਐਂ ਲੱਗਦਾ ਹੁੰਦਾ ਵੀ ਸਾਡੀਆਂ ਪੋਜੀਸ਼ਨਾਂ ਜਾਂ ਅਸੀਂ ਇੰਨੇ ਜ਼ਿਆਦਾ ਸਟਰੋਂਗ ਹਾਂ ਅਤੇ ਇਸ ਖਾਤਰ ਜਾਂ ਸਾਡੇ ਕਾਲ 'ਤੇ ਜਾਂ ਅਸੀਂ ਬੁਲਾਇਆ ਤਾਂ ਲੋਕ ਆ ਗਏ ਲੋਕਾਂ ਨੂੰ ਅਸੀਂ ਜਗਾਤਾ ਫਿਰ ਉਦੋਂ ਮੈਂ ਆ ਜਾਂਦੀ ਆ ਵਿੱਚ ਦੂਜਾ ਕਾਰਨ ਇਹਦਾ ਇਹ ਆ ਜਿਹੜਾ ਮੇਰਾ ਪਰਸਨਲ ਵਿਊ ਇਹ ਆ ਵੀ ਇਹ ਦੂਜਾ ਕਾਰਨ ਇਹ ਆ ਅਤੇ ਜਿਹੜਾ ਮੈਨੂੰ ਲੱਗਦਾ ਵੀ ਇਹੀ ਗੱਲ ਆ ਵੀ ਇਹ ਕਈ ਵਾਰੀ ਮਨੁੱਖੀ ਬੁੱਧੀ 'ਚ ਗੱਲ ਹੀ ਨਹੀਂ ਪੈਂਦੀ ਉਹ ਕੈਲੀਬਰ ਹੀ ਨਹੀਂ ਹੁੰਦਾ ਸਾਡੇ ਕੋਲ ਸਮਝਣ ਦਾ ਇੱਕ ਡਿਵਾਈਨ ਇੰਟਰਵੈਂਸ਼ਨ ਨੂੰ ਜਾਂ ਅਕਾਲ ਪੁਰਖ ਵਾਹਿਗੁਰੂ ਦੀ ਕਲਾ ਨੂੰ ਸਮਝਣ ਦਾ ਕਈ ਵਾਰੀ ਸਾਡੇ 'ਚ ਕੈਲੀਬਰ ਹੀ ਨਹੀਂ ਹੁੰਦਾ ਸਾਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੁੰਦੀ ਵੀ ਕਿਉਂ ਐਡਾ ਵੱਡਾ ਵਰਤਾਰਾ ਵਾਪਰ ਗਿਆ ਕਿਸ ਤਰ੍ਹਾਂ ਅਸੀਂ ਜਿਵੇਂ ਜਾਪਤੇ 'ਚ ਬੈਠੇ ਹਾਂ ਅਨੁਸ਼ਾਸਨ 'ਚ ਬੈਠੇ ਹਾਂ ਤੁਸੀਂ ਇੱਕ ਗੱਲ ਮੈਨੂੰ ਅਸੀਂ ਜੇ ਆਪਾਂ ਆਪਸ 'ਚ ਵੀ ਗੱਲ ਕਰਦੇ ਰਹਿੰਦੇ ਹਾਂ ਵੀ ਐਡਾ ਵੱਡਾ ਜਾਪਤਾ ਕਿਸੇ ਡਿਵਾਈਨ ਇੰਟਰਵੈਂਸ਼ਨ ਤੋਂ ਬਿਨਾਂ ਅਕਾਲ ਪੁਰਖ ਵਾਹਿਗੁਰੂ ਦੀ ਕਲਾ ਤੋਂ ਬਿਨਾਂ ਰਹਿ ਸਕਦਾ ਬਿਲਕੁਲ ਨਹੀਂ ਪੰਜਾਬੀ ਤਾਂ ਦੂਜੇ ਦਿਨ ਲੜ ਪੈਂਦੇ ਆ ਅੱਜ ਤੱਕ ਪਤਾ ਨਹੀਂ ਕਿੰਨਿਆਂ ਕਿੰਨੇ ਸਿਰ ਪਾੜੇ ਹੋਣੇ ਸੀ ਇੱਕ ਦੂਜਿਆਂ ਦੇ ਸੋ ਐਡਾ ਵੱਡਾ ਜਾਪਤਾ ਐਡੀ ਵੱਡੀ ਜਿਹੜੀ ਲਾਮਬੰਦੀ ਔਰ ਜਿਸ ਤਰ੍ਹਾਂ ਚੜ੍ਹਦੀ ਕਲਾ ਜਿਸ ਤਰ੍ਹਾਂ ਜੋ ਜਜ਼ਬਾ ਦਿਖਾਇਆ ਜਾ ਰਿਹਾ ਇਹ ਉਸ ਡਿਵਾਈਨ ਇੰਟਰਵੈਂਸ਼ਨ ਤੋਂ ਬਿਨਾਂ ਨਹੀਂ ਹੋ ਸਕਦਾ ਸੀ ਸੋ ਇਸ ਗੱਲ ਨੂੰ ਜੇ ਅਸੀਂ ਸਮਝ ਲਾਂਗੇ ਅਤੇ ਜਿੰਨਾ ਜਲਦੀ ਸਮਝ ਲਾਂਗੇ ਮੇਰੇ ਖਿਆਲ 'ਚ ਸਾਡੇ ਜਿਹੜੇ ਸੰਘਰਸ਼ ਦੇ ਨਤੀਜੇ ਆ ਉਹ ਬੜੇ ਸਿਖਾਵੇਂ ਨਿਕਲਣਗੇ ਕਿਉਂਕਿ ਹੁਣ ਇਸ ਸੰਘਰਸ਼ ਨੂੰ ਜੇ ਅਸੀਂ ਕਹੀਏ ਕੋਈ ਜਥੇਬੰਦੀ ਜਾਂ ਕੋਈ ਵਿਅਕਤੀ ਇਸ ਸੰਘਰਸ਼ ਨੂੰ ਕੋਈ ਠੇਸ ਜਾਂ ਕੋਈ ਨੁਕਸਾਨ ਪਹੁੰਚਾ ਸਕਦਾ ਉਹ ਤਾਂ ਨਹੀਂ ਹੋ ਸਕਦਾ ਕਿਉਂਕਿ ਸੰਗਤ ਰੂਪੀ ਫੈਸਲੇ ਲਏ ਜਾਂਦੇ ਆ ਔਰ ਸੰਗਤ ਫੈਸਲੇ ਲੈਂਦੀ ਆ ਅਤੇ ਉਹਨਾਂ ਨੂੰ ਇੰਪਲੀਮੈਂਟ ਕਰਦੀ ਆ ਠੀਕ ਆ ਅਸੀਂ ਇਹ ਮੰਨਦੇ ਹਾਂ ਵੀ ਕਿਸਾਨ ਜਥੇਬੰਦੀਆਂ ਅਗਵਾਹੀ ਕਰ ਰਹੀਆਂ ਅਤੇ ਇਸੇ ਗੱਲ ਖਾਤਰ ਅਸੀਂ ਵੀ ਮੰਨਦੇ ਹਾਂ ਵੀ ਕਿਸਾਨ ਜਥੇਬੰਦੀਆਂ ਨੇ ਵੀ ਆਪਦਾ ਰੋਲ ਨਿਭਾਇਆ ਉਹਨਾਂ ਕੋਲ ਤਜਰਬਾ ਵੀ ਆ ਅਤੇ ਅਸੀਂ ਇਸ ਗੱਲ ਲਈ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ ਪਰ ਕਈ ਵਾਰੀ ਪੁਰਾਣੇ ਤਜਰਬਿਆਂ ਤੋਂ ਵੀ ਗਾਂਹ ਦੀਆਂ ਗੱਲਾਂ ਹੋ ਜਾਂਦੀਆਂ ਪੁਰਾਣੇ ਤਜਰਬਿਆਂ ਤੋਂ ਕਈ ਵਾਰੀ ਸਾਨੂੰ ਥੋੜ੍ਹਾ ਬਹੁਤ ਅੱਗੇ ਸੋਚਣਾ ਪੈਂਦਾ ਹੱਲ ਪਏ ਹੁੰਦੇ ਆ ਕਈ ਵਾਰੀ ਇੱਕ ਪਾਸੇ ਜਿਵੇਂ ਆਪਾਂ ਦੇਖਦੇ ਹਾਂ ਦੂਜੇ ਪਾਸੇ ਹੱਲ ਪਿਆ ਹੁੰਦਾ ਸੋ ਸਾਨੂੰ ਆਪਦੇ ਆਪ ਨੂੰ ਜੇ ਅਸੀਂ ਪੂਰਾ ਪੋਜ਼ਿਟਿਵਿਟੀ ਨਾਲ ਜਾਂ ਪੋਜ਼ਿਟਿਵ ਢੰਗ ਨਾਲ ਜਾਂ ਖੋਲ੍ਹ ਕੇ ਆਪਦੇ ਦਿਮਾਗ ਨੂੰ ਰੱਖਾਂਗੇ ਅਤੇ ਐਕਸੈਪਟੇਬਿਲਿਟੀ ਜਿਹਨੂੰ ਕਹਿੰਦੇ ਆ ਐਕਸੈਪਟੇਬਿਲਿਟੀ ਨੂੰ ਕੀ ਕਹਿੰਦੇ ਆ ਪੰਜਾਬੀ 'ਚ ਵੀ ਤੁਸੀਂ ਪ੍ਰਵਾਨ ਕਰੋਗੇ ਇਹਨਾਂ ਗੱਲਾਂ ਨੂੰ ਜਾਂ ਸਮਝੋਗੇ ਇਹਨਾਂ ਗੱਲਾਂ ਨੂੰ ਤਾਂ ਮੇਰੇ ਖਿਆਲ 'ਚ ਸਾਨੂੰ ਹੱਲ ਮਿਲ ਜਾਣਗੇ ਹੱਲ ਹੈਗੇ ਆ ਅਸੀਂ ਆਪਸ 'ਚ ਰੋਜ਼ ਇਹੀ ਡਿਸਕਸ਼ਨ ਕਰਦੇ ਰਹਿੰਦੇ ਹਾਂ ਸੰਗਤ 'ਚ ਜਾ ਕੇ ਇਹ ਡਿਸਕਸ਼ਨ ਕਰਦੇ ਰਹਿੰਦੇ ਹਾਂ ਸੰਗਤ ਨੇ ਬੜੇ ਸੋਹਣੇ ਸਾਨੂੰ ਹੱਲ ਸੁਝਾਏ ਆ ਇਨਫੈਕਟ ਲੋਕਾਂ ਨੇ ਹੱਲ ਸੁਝਾਏ ਲੋਕਾਂ ਨੇ ਦੱਸਿਆ ਵੀ ਆਹ ਗੱਲਾਂ ਕਿਉਂ ਨਹੀਂ ਹੋ ਰਹੀਆਂ ਤਿੰਨ ਚਾਰ ਪੰਜ ਉਹਨਾਂ ਨੇ ਵੱਖਰੇ ਵੱਖਰੇ ਸਾਨੂੰ ਆਪਸ਼ਨਸ ਦਿੱਤੇ ਇਹ ਲੋਕਾਂ 'ਚੋਂ ਮਿਲੇ ਆ ਅਸੀਂ ਕੋਈ ਬਾਹਲੇ ਇੰਟੈਲੀਜੈਂਟ ਨਹੀਂ ਆ ਅਸੀਂ ਕੋਈ ਵੱਖਰੇ ਨਹੀਂ ਪੈਦਾ ਹੋਏ ਹੈ ਨਾ ਜਦੋਂ ਸਾਡਾ ਲੋਕਾਂ ਨਾਲ ਕਨੈਕਟ ਹੋਊਗਾ ਲੋਕ ਬਹੁਤ ਸੋਹਣੇ ਸੁਝਾਅ ਦੇ ਦੇਣਗੇ ਅਤੇ ਜਦੋਂ ਡਾਇਸਪੋਰਾ ਜਾਂ ਜਿਹੜੇ ਸਾਡੇ ਬਾਹਰ ਬੰਦੇ ਬੈਠੇ ਆ ਉੱਥੇ ਜਿਹੜੀ ਸੰਗਤ ਬੈਠੀ ਆ ਉਹਨਾਂ ਦਾ ਧਿਆਨ ਜਾਂ ਉਹਨਾਂ ਦਾ ਇਸ ਟਾਈਮ ਚਾਹੇ ਉਹ ਹੈ ਨਹੀਂ ਇਸ ਸੰਘਰਸ਼ 'ਚ ਪਰ ਉਹ ਹੈ ਇਸ ਸੰਘਰਸ਼ 'ਚ ਹੀ ਇਹ ਤਾਂ ਸਾਨੂੰ ਮੰਨਣਾ ਪਊ ਹੁਣ ਉਹਨਾਂ ਨੇ ਬੜੇ ਸੋਹਣੇ ਸੁਝਾਅ ਭੇਜੇ ਆ ਸੋ ਜੇ ਅਸੀਂ ਕਿਉਂਕਿ ਉਹ ਵੱਖਰੇ ਸਿਸਟਮ 'ਚ ਰਹਿ ਰਹੇ ਆ ਉਹ ਉਸ ਵੈਸਟ ਦੀ ਦੁਨੀਆ 'ਚ ਰਹਿ ਰਹੇ ਆ ਜਿੱਥੇ ਉਹਨਾਂ ਨੇ ਬੜੇ ਤਰ੍ਹਾਂ ਦੇ ਤਜਰਬੇ ਵੀ ਦੇਖੇ ਆ ਬੜੇ ਤਰ੍ਹਾਂ ਦੇ ਲਾਅ ਵੀ ਉੱਥੇ ਆਲਰੇਡੀ ਇੰਪਲੀਮੈਂਟ ਆ
ਤੇ ਉਹਦੇ ਕਨਸੀਕੁਐਂਸ ਜਾਂ ਉਹਦੇ ਕਨਸੀਕੁਐਂਸਸ ਨੂੰ ਕੀ ਕਹਿੰਦੇ ਆ, ਕਨਸੀਕੁਐਂਸਸ ਕੀ ਹੁੰਦੇ ਆ ਵੀ ਰਿਜ਼ਲਟਸ ਹਨਾ, ਵੀ ਉਹਦੇ ਉਹ ਵੀ ਉਹਨਾਂ ਨੇ ਦੇਖੇ ਆ। ਤਾਂ ਇਸ ਕਰਕੇ ਸਾਨੂੰ ਵੀ ਸੁਝਾਅ ਲੋਕਾਂ ਚੋਂ ਹੀ ਸੰਗਤ ਚੋਂ ਹੀ ਮਿਲੇ ਆ, ਆਪਾਂ ਉਹਨਾਂ ਨੂੰ ਵਿਚਾਰੀਏ, ਟੀਮ ਵਰਕ ਬਣਾ ਕੇ ਚੱਲੀਏ। ਸਾਡੇ ਜਿਹੜੇ ਤੁਹਾਡੇ ਨਾਲ ਸਿਧਾਂਤਕ ਵਖਰੇਵੇਂ ਹੋ ਸਕਦੇ ਆ, ਔਰ ਸਿਧਾਂਤਕ ਵਖਰੇਵੇਂ ਜਦੋਂ ਇਕੱਠੇ ਮਿਲ ਕੇ ਬੈਠਾਂਗੇ ਉਦੋਂ ਸਿਧਾਂਤਕ ਵਖਰੇਵੇਂ ਵੀ ਕਈ ਵਾਰੀ ਅਸੀਂ ਠੀਕ ਕਰ ਸਕਦੇ ਹਾਂ, ਜਾਂ ਉਹਨਾਂ ਵਖਰੇਵਿਆਂ ਨੂੰ ਅਸੀਂ ਇੱਕ ਕਾਮਨ ਗਰਾਊਂਡ 'ਤੇ ਜਾਂ ਕਾਮਨ ਪੇਜ 'ਤੇ ਲਿਆ ਸਕਦੇ ਹਾਂ। ਪਰ ਇਹਦਾ ਮੈਂ ਤੁਹਾਨੂੰ ਇਗਜ਼ਾਮਪਲ ਦੇ ਦਿੰਦਾ। ਇਗਜ਼ਾਮਪਲ ਇਹ ਆ ਵੀ ਜਦੋਂ ਪਿਛਲੀ ਮੀਟਿੰਗ ਹੋਈ, 4 ਤਰੀਕ ਵਾਲੀ ਮੀਟਿੰਗ ਹੋਈ, ਉੱਥੇ ਜਿਹੜੇ ਸਾਡੀਆਂ ਰੂਹਾਂ ਇੱਥੋਂ ਜਾਂ ਜਿਹੜੇ ਸ਼ਖਸੀਅਤਾਂ ਸਾਡੇ ਤੋਂ ਵਿਛੜ ਗਈਆਂ, ਅਕਾਲ ਚਲਾਣਾ ਕਰ ਗਈਆਂ, ਤੁਸੀਂ ਸਰਕਾਰ ਨਾਲ ਬੈਠ ਕੇ ਉਹਨਾਂ ਰੂਹਾਂ ਨੂੰ ਸ਼ਰਧਾਂਜਲੀ ਦੇ ਰਹੇ ਹੋ, ਜਿਹੜੇ ਉਹਨਾਂ ਦੇ ਉਹਨਾਂ ਦੀ ਮੌਤ ਦੇ ਜ਼ਿੰਮੇਦਾਰ ਆ, ਉਹਨਾਂ ਨਾਲ ਬੈਠ ਕੇ ਸ਼ਰਧਾਂਜਲੀ ਦੇ ਰਹੇ ਹੋ। ਇਹ ਤਾਂ ਜਮਾਂ ਉਹੀ ਗੱਲ ਹੋ ਗਈ ਵੀ ਜਿਵੇਂ 84 ਦੇ ਜਿਹੜੇ ਸਾਡੀ ਸਿੱਖ ਜੈਨੋਸਾਈਡ ਹੋਈ ਸੀ, ਉਹਦੇ ਜਿਹੜੇ ਜ਼ਿੰਮੇਵਾਰ ਲੋਕ ਸੀ ਉੱਥੇ, ਸੱਜਣ ਕੁਮਾਰ ਜਾਂ ਟਾਈਟਲਰ, ਅਸੀਂ ਉਹਨਾਂ ਬੰਦਿਆਂ ਨਾਲ ਬਹਿ ਕੇ ਕਹੀਏ ਵੀ ਉਹ ਸਾਡੀਆਂ ਰੂਹਾਂ ਨੂੰ ਸ਼ਰਧਾਂਜਲੀ ਦਿਓ, ਇਹ ਤਾਂ ਉਸ ਰੂਹਾਂ ਉਹਨਾਂ ਰੂਹਾਂ ਦੀ ਤੌਹੀਨ ਹੋਊਗੀ। ਤੇ ਉਹਨਾਂ ਰੂਹਾਂ ਨੂੰ ਕਿੰਨਾ ਦੁੱਖ ਪਹੁੰਚੂਗਾ ਵੀ ਕਾਤਲਾਂ ਨੂੰ ਬਿਠਾ ਕੇ ਅਸੀਂ ਕਹੀਏ ਵੀ ਉਹਨਾਂ ਨੂੰ ਸ਼ਰਧਾਂਜਲੀ ਦਿਓ। ਸੋ ਇਸ ਖਾਤਰ ਇਹ ਗੱਲ ਹੋ ਸਕਦਾ ਤੁਸੀਂ ਰਿਅਲਾਈਜ਼ ਨਾ ਕੀਤੀ ਹੋਵੇ, ਅਣਜਾਣੇ 'ਚ ਇਹ ਗੱਲ ਹੋ ਸਕਦੀ ਹੋਵੇ, ਪਰ ਜਦੋਂ ਕੌਮਾਂ ਲੜਾਈ ਲੜਦੀਆਂ ਨਾ, ਔਰ ਸਪੈਸ਼ਲੀ ਜਦੋਂ ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਸਾਨੂੰ ਲੜਾਈ ਲੜਨਾ ਸਿਖਾਇਆ, ਅਸੀਂ ਗੈਰਤਾਂ ਦੇ ਨਾਲ ਲੜਾਈ ਲੜਦੇ ਹਾਂ, ਗੈਰਤਾਂ ਤੋਂ ਬਿਨਾਂ ਕੌਮਾਂ ਲੜਾਈ ਨਹੀਂ ਲੜਦੀਆਂ। ਜੇ ਤੁਸੀਂ ਇਹ ਕਹੋਗੇ ਵੀ ਇਹ ਸ਼ਿਸ਼ਟਾਚਾਰ ਸੀ, ਇਹ ਸ਼ਿਸ਼ਟਾਚਾਰ 'ਚੋਂ ਅਸੀਂ ਗੱਲ ਕੀਤੀ, ਸ਼ਿਸ਼ਟਾਚਾਰ ਤਾਂ ਜਾਤੀ ਹੋ ਸਕਦਾ, ਪਰ ਜਦੋਂ ਸੰਘਰਸ਼ 'ਚ ਬੈਠੇ ਹਾਂ ਨਾ, ਉਦੋਂ ਸ਼ਿਸ਼ਟਾਚਾਰ ਵੀ ਇਸ ਸੰਘਰਸ਼ ਦੀ ਰੋਸ਼ਨੀ 'ਚ ਹੀ ਦੇਖਿਆ ਜਾਣਾ ਚਾਹੀਦਾ। ਸ਼ਿਸ਼ਟਾਚਾਰ ਇਸ ਸੰਘਰਸ਼ ਦੀ ਰੋਸ਼ਨੀ ਤੋਂ ਬਿਨਾਂ ਨਹੀਂ ਕਦੇ ਸਿਰਜਿਆ ਜਾਂਦਾ। ਸੋ ਜਿਹੜੀ ਗੈਰਤ ਦੀ ਆਪਾਂ ਗੱਲ ਕਰ ਰਹੇ ਸੀ, ਜਦੋਂ ਕੌਮਾਂ ਲੜਾਈ ਲੜਦੀਆਂ, ਸਪੈਸ਼ਲੀ ਅਸੀਂ ਲੜਾਈ ਲੜਦੇ ਹਾਂ ਜਾਂ ਸਾਡੇ ਰਹਿਬਰਾਂ ਨੇ, ਗੁਰੂਆਂ ਨੇ ਜਿਸ ਤਰ੍ਹਾਂ ਦੀਆਂ ਸਾਨੂੰ ਲੜਾਈਆਂ ਲੜਨੀਆਂ ਸਿਖਾਈਆਂ, ਉੱਥੇ ਗੈਰਤ ਤੋਂ ਬਿਨਾਂ ਅਸੀਂ ਲੜਾਈ ਨਹੀਂ ਲੜ ਸਕਦੇ। ਗੈਰਤ ਹੀ ਮਨੁੱਖੀ ਬੁੱਧੀ ਨੂੰ ਅਤੇ ਜਜ਼ਬੇ ਨੂੰ ਪ੍ਰਚੰਡ ਕਰਦੀ ਆ, ਅਤੇ ਜੇ ਗੈਰਤ ਨਾ ਹੋਵੇ ਫਿਰ ਉਹੀ ਬੁੱਧੀਆਂ ਅਤੇ ਜਜ਼ਬੇ ਨੂੰ ਖੁੰਡਾ ਕਰ ਦਿੰਦੀ ਆ। ਸੋ ਗੈਰਤਾਂ ਤੋਂ ਬਿਨਾਂ ਲੜਾਈਆਂ ਨਹੀਂ ਲੜੀਆਂ ਜਾ ਸਕਦੀਆਂ। ਇਹੀ ਸਿਧਾਂਤਕ ਵਖਰੇਵੇਂ ਆ, ਅਤੇ ਸਿਧਾਂਤਕ ਵਖਰੇਵੇਂ ਵੀ ਤਾਂ ਹੀ ਦੂਰ ਹੋਣਗੇ ਜੇ ਅਸੀਂ ਰਲ ਮਿਲ ਕੇ ਬੈਠਾਂਗੇ। ਅਸੀਂ ਤਾਂ ਤੁਹਾਨੂੰ ਫਿਰ ਇੱਕ ਸਨਵਰ ਬੇਨਤੀ ਕਰ ਰਹੇ ਹਾਂ ਵੀ ਅਸੀਂ ਇੱਕ ਟੀਮ ਵਰਕ ਬਣਾ ਕੇ ਚੱਲੀਏ, ਰਲ ਮਿਲ ਕੇ ਬੈਠੀਏ, ਵਖਰੇਵਿਆਂ ਨੂੰ ਵੀ ਦੂਰ ਕਰੀਏ, ਅਤੇ ਸਾਡੀ ਸਟ੍ਰੈਟਜੀ ਜਿਹੜੀ ਰਣਨੀਤੀ ਆ ਉਹ ਵੀ ਅਸੀਂ ਸਿਰਜੀਏ। ਸਾਡੀ ਰਿਪ੍ਰਜੈਂਟੇਸ਼ਨ ਜੇ ਤੁਸੀਂ ਮੰਨਦੇ ਹੋ ਵੀ ਇਸ ਜਾਂ ਇਸ ਸੰਘਰਸ਼ ਦੇ ਅਸੀਂ ਪਾਰਟ ਹਾਂ, ਤਾਂ ਸਾਡੀ ਰਿਪ੍ਰਜੈਂਟੇਸ਼ਨ ਵੀ ਮੰਨੋ। ਅਸੀਂ ਇਸ ਖਾਤਰ ਵੀ ਤੁਹਾਨੂੰ ਬੇਨਤੀ ਕਰਦੇ ਹਾਂ, ਸਾਨੂੰ ਰਿਪ੍ਰਜੈਂਟ ਕਰਨ ਦਾ ਹੁਣ ਮੌਕਾ ਦਿਓ। ਜੇ ਤੁਸੀਂ ਕਹਿੰਦੇ ਹੋ ਸਟੇਜ ਤੋਂ ਨਾ ਬੋਲੋ, ਕੋਈ ਗੱਲ ਨਹੀਂ, ਸਟੇਜ ਤੋਂ ਆਪਾਂ ਨਹੀਂ ਬੋਲਾਂਗੇ, ਹੁਣ ਵੀ ਕਹਿ ਰਹੇ ਹਾਂ ਸਟੇਜ ਤੋਂ ਨਹੀਂ ਬੋਲਾਂਗੇ, ਪਰ ਜੇ ਫਿਰ ਵੀ ਗੱਲ ਸਮਝ ਨਹੀਂ ਆਉਂਦੀ ਆ, ਮੈਂ ਤੁਹਾਨੂੰ ਜੇ ਸੱਚੀ ਗੱਲ ਮੇਰੇ ਤੋਂ ਪੁੱਛੋ, ਰੋਜ਼ ਇੰਨੀ ਸੰਗਤ ਆਉਂਦੀ ਆ ਔਰ ਉਹ ਕਹਿੰਦੀ ਹੈ ਬਾਈ ਜੀ ਤੁਸੀਂ ਸਟੇਜ ਵੱਖ ਲਾਓ, ਤੁਸੀਂ ਆਪਦੀ ਗੱਲ ਲਿਜਾਣੀ ਸ਼ੁਰੂ ਕਰੋ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਨਹੀਂ ਜੀ ਇਹ ਗੱਲ ਨਹੀਂ ਕਰਨੀ, ਆਪਾਂ ਇੱਕ ਜਾਪਤਾ ਅਤੇ ਏਕਾ ਨਹੀਂ ਤੋੜਨਾ। ਫਿਰ ਉਹ ਕਹਿੰਦੇ ਆ ਵੀ ਤੁਸੀਂ ਐਂ ਕਰੋ ਤੁਸੀਂ ਮੂਹਰੇ ਲੱਗੋ, ਆਪਾਂ ਇਹੋ ਜਿਹਾ ਕੁਛ ਨਹੀਂ ਕਰਨਾ। ਇੱਕ ਵਾਰੀ ਫਿਰ ਕੋਸ਼ਿਸ਼ ਇਹ ਆ ਵੀ ਅਸੀਂ ਇਕੱਠੇ ਬਹਿ ਕੇ ਇੱਕ ਟੀਮ ਵਰਕ ਬਣਾ ਕੇ ਚੱਲੀਏ, ਔਰ ਇੱਥੇ ਜਿਹੜੇ ਸਾਰੀ ਸਾਡੀ ਸੰਗਤ ਬੈਠੀ ਆ ਇਹਨਾਂ ਦਾ ਵੀ ਇਹੀ ਵਿਚਾਰ ਆ ਵੀ ਇੱਕ ਟੀਮ ਵਰਕ ਬਣਾ ਕੇ ਚੱਲੀਏ। ਇੰਨੀਆਂ ਕੁ ਬੇਨਤੀਆਂ ਤੁਹਾਡੇ ਨਾਲ ਕਰਨੀਆਂ ਸੀ, ਪਰ ਜੇ ਬਾਈ ਚਾਂਸ ਇਹ ਟੀਮ ਵਰਕ ਨਹੀਂ ਪੈਦਾ ਹੁੰਦਾ ਹੁਣ ਤਾਂ, ਔਰ ਜੇ ਤੁਸੀਂ ਰਿਪ੍ਰਜੈਂਟੇਸ਼ਨ ਨਹੀਂ ਦਿੰਦੇ ਜਾਂ ਪੋਲੀਟੀਕਲ ਡਿਪਲੋਮੈਸੀ 'ਚ ਸਾਡੀ ਰਿਪ੍ਰਜੈਂਟੇਸ਼ਨ ਨਹੀਂ ਲੈਂਦੇ, ਫਿਰ ਕੋਈ ਨਾ ਕੋਈ ਤਾਂ ਹੱਲ ਆਪਾਂ ਨੂੰ ਇਸ ਡੈਡਲੋਕ ਨੂੰ ਤੋੜਨ ਖਾਤਰ, ਜਿਹੜਾ ਡੈਡਲੋਕ ਬਣ ਗਿਆ ਹੁਣ ਉਹਨੂੰ ਤੋੜਨ ਖਾਤਰ ਤਾਂ ਕਰਨਾ ਪਊਗਾ ਨਾ। ਔਰ ਉਹ ਡੈਡਲੋਕ ਨੂੰ ਤੋੜਨ ਖਾਤਰ ਸੰਗਤ ਰੂਪੀ ਹੱਲ ਕਰਾਂਗੇ। ਹੱਲ ਹੈਗੇ ਆ ਤਾਂ ਤੁਹਾਨੂੰ ਹੱਥ ਜੋੜ ਕੇ ਜਾਂ ਬਜ਼ੁਰਗਾਂ ਨੂੰ ਸਤਿਕਾਰ ਸਹਿਤ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਆਪਾਂ ਬੈਠੀਏ ਅਤੇ ਬੈਠ ਕੇ ਕੋਈ ਹੱਲ ਕੱਢੀਏ। ਜੇ ਤੁਸੀਂ ਸਰਕਾਰ ਨਾਲ ਜਿਹੜੀ ਸਾਡੀ ਦੁਸ਼ਮਣ ਆ ਉਹਨਾਂ ਨਾਲ ਬੈਠ ਕੇ 7-8 ਮੀਟਿੰਗਾਂ ਕਰ ਸਕਦੇ ਹੋ ਤਾਂ ਸਾਡਾ ਤਾਂ ਕੁਛ ਨਹੀਂ ਵੰਡਿਆ ਹਨਾ। ਸੋ ਫਿਰ ਆਪਾਂ ਤਾਂ ਇੱਕ ਪਾਸੇ ਸੰਘਰਸ਼ ਲੜ ਰਹੇ ਹਾਂ, ਮਕਸਦ ਇੱਕ ਆ, ਅਤੇ ਫਿਰ ਸਾਡੇ ਨਾਲ ਮੀਟਿੰਗ ਕਰਨ 'ਚ ਤੁਹਾਡਾ ਮੇਰੇ ਖਿਆਲ 'ਚ ਕੁਛ ਘਟਣਾ ਨਹੀਂ। ਅਸੀਂ ਸਤਿਕਾਰ ਅਤੇ ਮਾਣ ਹੀ ਦੇਵਾਂਗੇ, ਬਹੁਤ ਸਾਰਾ ਪਿਆਰ ਸਤਿਕਾਰ। ਜਿਉਂਦੇ ਵਾਸਤੇ ਰਹੋ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।